ਸਤਿ ਸ਼੍ਰੀ ਅਕਾਲ ਦੀ ਅਨਮਿਊਟ ਦੇਖ ਰਹੇ ਹੋ ਤੁਸੀਂ ਅਤੇ ਮੈਂ ਤੁਹਾਡੇ ਨਾਲ ਛਾਇਆ ਮੰਚਨ ਦਾ ਪੰਜਾਬੀ ਫਿਲਮ ਜਗਤ ਦੇ ਵਿੱਚ ਇੱਕ ਹੋਰ ਫਿਲਮ ਮਜਨੂੰ 22 ਮਾਰਚ 2024 ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਫਿਲਮ ਨੂੰ ਡਾਇਰੈਕਟ ਕਰ ਰਹੇ ਨੇ ਸੁਜਾਦ ਇਕਬਾਲ ਅਤੇ ਪ੍ਰੋਡਿਊਸ ਕਰ ਰਹੇ ਨੇ ਤਿਲੋਕ ਕੋਠਾਰੀ ਜੀ, ਉੱਥੇ ਹੀ ਮੇਨ ਕਿਰਦਾਰ ਵੱਲੋਂ ਕੰਮ ਕਰ ਰਹੇ ਨੇ ਪ੍ਰੀਤ ਬਾਟ ਅਤੇ ਕਿਰਨ ਸ਼ੇਰਗਿੱਲ। ਇੱਥੇ ਸਾਡੇ ਫਿਲਮ ਦੇ ਕਾਸਟ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਰਾ ਮੀਡੀਆ, ਸਾਰੀ ਮੀਡੀਆ ਲਈ ਇੱਕ ਵਾਰ ਤਾੜੀ ਜ਼ਰੂਰ ਲਾ ਰਹੇ ਹੋ, ਪਲੀਜ਼, ਥੈਂਕ ਯੂ। ਕਾਫੀ ਸਾਲਾਂ ਤੋਂ ਆਪਾਂ ਸਾਰੇ ਥੋੜ੍ਹੇ ਥੋੜ੍ਹੇ ਇੰਟਰਵਲ 'ਤੇ ਮਿਲਦੇ ਰਹਿੰਦੇ ਹਾਂ। 2018 'ਚ ਮੇਰੀ ਪਹਿਲੀ ਫਿਲਮ ਆਈ ਸੀ ਕੰਡੇ, ਅਤੇ ਅੱਜ 2024 ਹੋ ਗਿਆ, ਅਤੇ ਅੱਜ ਮਜਨੂੰ ਦੇ ਰੂਪ ਵਿੱਚ ਤੁਹਾਨੂੰ ਮਿਲ ਰਿਹਾ। ਜਿਵੇਂ ਬ੍ਰਦਰ ਨੇ ਕਿਹਾ ਕਿ ਤੁਹਾਡੇ ਐਕਸਪੀਰੀਅੰਸ ਸ਼ੇਅਰ ਕਰੋ, ਇਹ ਫਿਲਮ ਇੱਕ ਰੋਮੈਂਟਿਕ ਫਿਲਮ ਹੈ, ਯੈਸ ਬਿਲਕੁਲ ਹੈ, ਇੱਕ ਪੰਜਾਬੀ ਜਿਹੜਾ ਤੜਕਾ ਹੁੰਦਾ ਹੈ ਉਹ ਬਿਲਕੁਲ ਹੈ ਸਾਡੇ ਕੋਲ। ਜਿਵੇਂ ਸਾਡੇ ਸੀਨੀਅਰ ਕਲਾਕਾਰ ਦੇ ਇੰਡਸਟਰੀ ਦੇ ਸਾਰੇ ਬੈਠੇ ਨੇ ਸਟੇਜ 'ਤੇ ਸਾਹਿਬਾਨ, ਜਦੋਂ ਆਪਾਂ ਇਹੋ ਜਿਹੇ ਕਲਾਕਾਰ ਲੈ ਲੈਂਦੇ ਹਾਂ ਤਾਂ ਆਪਾਂ ਉਹਨਾਂ ਨੂੰ ਯੂਜ਼ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਫਿਲਮ 'ਚ। ਉਹੀ ਸਾਡੀ ਕੋਸ਼ਿਸ਼ ਰਹੀ ਹੈ ਕਿ ਫਿਲਮ ਦਾ ਹਰ ਕਿਰਦਾਰ ਆਪਣਾ ਰੋਲ ਚੰਗੀ ਤਰ੍ਹਾਂ ਨਿਭਾ ਸਕੇ। ਹਮੇਸ਼ਾ ਦੀ ਤਰ੍ਹਾਂ ਇਹ ਕੋਸ਼ਿਸ਼ ਰਹੀ ਹੈ ਕਿ ਚੰਗਾ ਸਿਨੇਮਾ ਬਣਾਈਏ, ਐਜ਼ ਐਨ ਐਕਟਰ ਕੋਸ਼ਿਸ਼ ਰਹੀ ਹੈ ਕਿ ਮੇਰੀ ਪਰਫੋਰਮੈਂਸ ਚੰਗੀ ਹੋਵੇ। ਉਸ ਤੋਂ ਇਲਾਵਾ ਕਿਸੇ ਵੀ ਫਿਲਮ ਦਾ ਮਿਊਜ਼ਿਕ ਉਹਦੀ ਬੈਕਬੋਨ ਹੁੰਦਾ, ਅਤੇ ਰੀੜ੍ਹ ਦੀ ਹੱਡੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਸੋ ਮੈਂ ਪਰਸਨਲੀ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸਾਰੇ ਸਿੰਗਰ ਸਾਹਿਬਾਨ, ਬਟ ਸਭ ਤੋਂ ਜ਼ਿਆਦਾ ਸਰ ਦਾ, ਕਿਉਂਕਿ ਸਰ ਨੇ ਸਾਡਾ ਕਾਫੀ ਸਾਲਾਂ ਤੋਂ ਸਾਥ ਦਿੱਤਾ ਇਸ ਫਿਲਮ ਦਾ। ਕਈ ਵਾਰ ਕਈ ਗਾਣੇ ਦੁਆਰਾ ਬਣੇ ਨੇ, ਸਕਰੈਚ ਤੋਂ ਬਣੇ ਨੇ, ਕਈ ਗਾਣੇ ਨੇ ਪਹਿਲੀ ਵਾਰ 'ਚ ਹੀ ਸੋਲਿਡ ਸਾਨੂੰ ਪਸੰਦ ਆ ਗਏ, ਪਰ ਕਈਆਂ ਦੇ ਭਾਜੀ ਨੇ ਸਾਡਾ ਬਹੁਤ ਬਹੁਤ ਮਾਣ ਰੱਖਿਆ ਅਤੇ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪ੍ਰੋਡਿਊਸਰ ਸਾਹਿਬ ਨੇ ਜੀ ਤਿਲੋਕ ਕੋਠਾਰੀ ਜੀ ਗੁਜਰਾਤ ਤੋਂ ਨੇ ਅਤੇ ਪਹਿਲੀ ਪੰਜਾਬੀ ਫਿਲਮ ਬਣਾ ਰਹੇ ਨੇ। ਮੇਰਾ ਸ਼ਾਇਦ ਥੋੜ੍ਹਾ ਜਿਹਾ ਗੁਜਰਾਤੀ ਨਾਲ ਪਿਆਰ ਜ਼ਿਆਦਾ ਹੈ, ਕੁਝ ਮਿੱਤਰਾਂ ਨੂੰ ਸ਼ੌਂਕ, ਹਥਿਆਰਾਂ ਦੇ ਪ੍ਰੋਡਿਊਸਰ ਵੀ ਗੁਜਰਾਤ ਤੋਂ ਸੀਗੇ ਤਾਂ ਹੁਣ ਕੋਠਾਰੀ ਸਾਹਿਬ ਵੀ ਆ ਗਏ ਨੇ। ਗੁਜਰਾਤ ਅਤੇ ਰਾਜਸਥਾਨ, ਸਰ ਰਾਜਸਥਾਨ, ਸੋਰੀ, ਥੈਂਕ ਯੂ ਸਰ, ਤੁਸੀਂ ਬਚਾ ਲਿਆ। ਦੇਖਿਆ, ਇਹੀ ਫਾਇਦਾ ਹੁੰਦਾ ਸੀਨੀਅਰ ਦਾ, ਇਹ ਬਚਾ ਲੈਂਦੇ ਬੱਚਿਆਂ ਨਾਲ ਗਲਤੀ ਕਰਨ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਮੈਂ ਹੁਣ ਬਹੁਤਾ ਸਮਾਂ ਨਹੀਂ ਲਾਊਂਗਾ, ਹੌਲੀ ਹੌਲੀ ਹੋਰ ਗੱਲਾਂ ਆਪਾਂ ਕਰਾਂਗੇ, ਬਟ ਅਗੇਨ ਹੁਣ ਮੈਂ ਰਿਕੁਐਸਟ ਕਰੂੰਗਾ ਤੁਸੀਂ ਪ੍ਰੋਸੀਡਿੰਗ ਅੱਗੇ ਵਧਾਓ। ਥੈਂਕ ਯੂ ਸੋ ਮਚ ਫੋਰ ਯੋਰ ਟਾਈਮ, ਥੈਂਕ ਯੂ, ਥੈਂਕ ਯੂ ਸੋ ਮਚ ਬਾਈ। ਸੋ ਹੁਣ ਆਪਾਂ ਰਿਕੁਐਸਟ ਕਰਦੇ ਤੁਸੀਂ ਇੱਕ ਵਾਰ ਪਲੀਜ਼ ਮਾਈਕ ਅੱਗੇ ਪਾਸ ਕਰ ਦਿਓ, ਆਪਾਂ ਹੋਰ ਪਾਕਿਸਤਾਨ ਕਾਸਟ ਨਾਲ ਵੀ ਗੱਲਾਂ ਕਰਨੀਆਂ। ਯੈਸ, ਇਹਨਾਂ ਨੂੰ ਪੁੱਛ ਲਓ ਜੀ ਨਾ। ਹਾਂ, ਉਹ ਸੰਗ ਰਹੇ ਹੈਗੇ ਨੇ, ਮੈਨੂੰ ਉੱਧਰੋਂ ਸ਼ੁਰੂ ਕਰੋ ਸਾਬੀ ਹੋਣਾ ਵੱਲੋਂ। ਹਾਂਜੀ, ਓਕੇ, ਚਲੋ ਜੀ।
ਹਾਂਜੀ ਸਰ ਪਲੀਜ਼ ਹੁਣ ਸਾਹਿਬ ਦੀ ਰਿਕੁਐਸਟ ਹੈ ਕਿ ਪਲੀਜ਼ ਮੂਵੀ ਦੇ ਬਾਰੇ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਐਂਡ ਉਸ ਮੂਵੀ ਦੇ ਵਿੱਚ ਤੁਹਾਡਾ ਕਰੈਕਟਰ ਕੀ ਹੈ ਅਤੇ ਕਿੱਦਾਂ ਦੀ ਮੂਵੀ ਹੁਣ ਬਣੀ ਹੈ ਪਲੀਜ਼ ਥੋੜ੍ਹਾ ਦੱਸੋ ਮੀਡੀਆ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਕਰੈਕਟਰ ਦਾ ਨਾਮ ਮਾਹੀ ਹੈ ਐਂਡ ਇਹ ਫਿਲਮ 'ਚ ਮੈਂ ਇੱਕ ਐਨ ਆਰ ਆਈ ਦਾ ਕਰੈਕਟਰ ਪਲੇ ਕਰ ਰਹੀ ਹਾਂ। ਕੁੜੀ ਬਾਹਰੋਂ ਆਉਂਦੀ ਹੈ ਐਂਡ ਪੰਜਾਬ 'ਚ ਐਕਸਪੀਰੀਅੰਸ ਕਰਦੀ ਹੈ, ਪੰਜਾਬ ਸ਼ਹਿਰ ਦੇਖਦੀ ਹੈ ਐਂਡ ਮਜਨੂੰ ਨੂੰ ਮਿਲਦੀ ਹੈ ਐਂਡ ਕੀ ਹੁੰਦਾ ਉਹਦੇ ਨਾਲ, ਐਂਡ ਕਾਫੀ ਇਮੋਸ਼ਨਲ ਜਰਨੀ ਰਹੀ ਹੈ ਐਂਡ ਕਾਫੀ ਇਮੋਸ਼ਨਲੀ ਡਰੇਨਿੰਗ ਕਰੈਕਟਰ ਹੈ ਮੇਰੀ ਫਿਲਮ 'ਚ ਐਂਡ ਬਹੁਤ ਮਜ਼ਾ ਆਇਆ ਕੰਮ ਕਰਕੇ ਐਂਡ ਇੰਨੇ ਅੱਛੇ ਹਾਂਜੀ ਹਾਂਜੀ ਪ੍ਰੀਤ ਬਹੁਤ ਹੀ ਅੱਛੇ ਕੋਸਟ ਕਰ ਰਹੇ ਹੈ ਮੇਰੇ ਨਾਲ ਐਂਡ ਬਹੁਤ ਹੀ ਬਹੁਤ ਕੁਛ ਸਿਖਾਇਆ ਵੀ ਇਹਨਾਂ ਨੂੰ, ਮੇਰੇ ਬਹੁਤ ਹੀ ਹੈਲਪ, ਬਹੁਤ ਹੀ ਅੱਛੇ ਕੋ ਆਰਟਿਸਟ ਨੇ ਐਂਡ ਕਿਰਨ ਵੀ ਬਹੁਤ ਸਵੀਟ ਹੈ, ਅਸੀਂ ਐਜ਼ ਅ ਫਰੈਂਡ ਕੰਮ ਕੀਤਾ ਨਾ ਕਿ ਐਜ਼ ਅ ਕੀ ਕੋ ਆਰਟਿਸਟ, ਬਹੁਤ ਹੀ ਅੱਛਾ ਨਹੀਂ ਹੈ ਬਹੁਤ ਪਤਾ ਸੱਚ ਐਂਡ ਬਹੁਤ ਵਧੀਆ ਸੌਂਗਸ ਨੇ ਇਸ ਫਿਲਮ 'ਚ ਐਂਡ ਪੰਗੂ ਮੈਮ ਨਾਲ ਫਿਰ ਤੋਂ ਕੰਮ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ ਐਂਡ ਸਤਵਿੰਦਰ ਮਾਨ ਸਰ, ਇੰਨੇ ਵੱਡੇ ਵੱਡੇ ਸਟਾਰਸ ਨੇ ਇਸ ਫਿਲਮ 'ਚ, ਨਿਰਮਲ ਰਿਸ਼ੀ ਮੈਮ ਐਂਡ ਬਹੁਤ ਵਧੀਆ ਡਾਇਰੈਕਸ਼ਨ ਕੀਤੀ ਹੈ ਸਿਧਾਰਥ ਸਰ ਨੇ ਐਂਡ ਯੈਸ ਬਹੁਤ ਮਜ਼ਾ ਆਇਆ, ਥੈਂਕ ਯੂ ਸੋ ਮੱਚ। ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਸਾਨੂੰ ਟਾਈਮ ਦਿੱਤਾ, ਥੈਂਕ ਯੂ। ਓਕੇ, ਮੇਰਾ ਨਾਮ ਕਿਰਨ ਸ਼ੇਰਗਿੱਲ ਆ, ਮੈਂ ਮੁੰਬਈ 'ਚ ਰਹਿੰਦੀ ਹਾਂ, ਵੈਸੇ ਤਾਂ ਮੋਹਾਲੀ ਤੋਂ ਹਾਂ ਬਟ ਮੈਂ ਕਾਫੀ ਟਾਈਮ ਤੋਂ ਮੁੰਬਈ 'ਚ ਕੰਮ ਕਰ ਰਹੀ ਹਾਂ ਅਤੇ ਹੁਣ ਆਪਾਂ ਇੱਕ ਪੰਜਾਬੀ ਫਿਲਮ ਮਜਨੂੰ ਲੈ ਕੇ ਆ ਰਹੇ ਹਾਂ ਤੁਹਾਡੇ ਸਾਰਿਆਂ ਵਾਸਤੇ, ਆਈ ਵਿਸ਼ ਕਿ ਤੁਹਾਨੂੰ ਪਸੰਦ ਆਏਗੀ। ਅਤੇ ਹੁਣ ਬਾਕੀ ਸਾਰੇ ਜਿਹੜੇ ਐਕਟਰ ਹੈਗੇ ਨੇ, ਸੈਬੀ ਆਲਸੋ ਲਾਈਕ ਬਹੁਤ ਵਧੀਆ ਮੇਰੇ ਨਾਲ ਬੌਂਡਿੰਗ ਹੈ, ਅਸੀਂ ਬਹੁਤ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ। ਅਤੇ ਸਾਡੇ ਨਾਲ ਸਾਡੇ ਵੱਡੇ ਐਕਟਰ ਹੈਗੇ ਨੇ ਸ਼ਵਿੰਦਰ ਜੀ, ਪੰਗੂ ਮੈਮ, ਮਲਕੀਤ ਰਾਣੀ ਜੀ ਜੋ ਹਜੇ ਤੱਕ ਆਏ ਨਹੀਂ ਹੈਗੇ, ਅਤੇ ਹੋਰ ਲਾਈਕ ਸਾਡੇ ਪ੍ਰੋਡਿਊਸਰ ਨੇ ਕੋਠਾਰੀ ਜੀ ਜਿਹੜੇ ਬੋਂਬੇ ਤੋਂ ਆਏ ਨੇ ਸਾਡਾ ਸਾਥ ਦੇ ਰਹੇ ਨੇ, ਇੰਨਾ ਗੁਰਮੀਤ ਜੀ ਜਿਹਨਾਂ ਨੇ ਇੰਨਾ ਕੁ ਵਧੀਆ ਮਿਊਜ਼ਿਕ ਦਿੱਤਾ ਹੈ ਫਿਲਮ ਵਿੱਚ, ਲਾਈਕ ਕਿ ਸਾਨੂੰ ਤਾਂ ਬਹੁਤ ਪਸੰਦ ਆਇਆ, ਆਈ ਵਿਸ਼ ਕਿ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਅਤੇ ਮੇਰੇ ਡਾਇਰੈਕਟਰ ਸੁਜਾਤ ਜੀ, ਸੁਜਾਤ ਇਕਬਾਲ ਖਾਨ, ਜੋ ਕਿ ਬਹੁਤ ਟਾਈਮ ਤੋਂ ਇਸ ਫਿਲਮ 'ਤੇ ਮਿਹਨਤ ਕਰ ਰਹੇ ਨੇ ਅਤੇ ਇਹਨੂੰ ਇੱਕ ਵਧੀਆ ਪ੍ਰੋਜੈਕਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ। ਅਤੇ ਹੁਣ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਮਜਨੂੰ, ਤੁਹਾਨੂੰ ਸਾਰਿਆਂ ਨੂੰ ਮਜਨੂੰ ਬਣਾਉਣ ਵਾਸਤੇ, ਆਪਾਂ ਤਾਂ ਹੁਣ ਮਜਨੂੰ ਹੈਗੇ ਹੀ ਆ, ਤੁਸੀਂ ਸਾਰੇ ਵੀ ਹੁਣ ਮਜਨੂੰ ਬਣ ਜਾਓ ਸਾਡੇ ਨਾਲ, ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮੱਚ। ਸੁਜਾਤ ਇਕਬਾਲ ਖਾਨ ਇਜ਼ ਵੈਰੀ ਗੁੱਡ, ਜਦੋਂ ਸ਼ੁਰੂ 'ਚ ਮਿਲੇ ਅਸੀਂ ਤਾਂ ਇਹ ਬਹੁਤ ਜ਼ਿਆਦਾ ਮਤਲਬ ਹਿੰਦੀ ਦੇ ਵਿੱਚ ਹੀ ਗੱਲਾਂ ਕਰਦੇ ਰਹੇ, ਅਚਾਨਕ ਜਦੋਂ ਪੰਜਾਬੀ ਦਾ ਵਰਡ ਬੋਲਿਆ ਮੈਂ ਕਿਹਾ ਯਾਰ ਤੁਸੀਂ ਪੰਜਾਬੀ ਜਾਣਦੇ ਹਾਂ, ਕਹਿੰਦੇ ਹਾਂ ਮੈਂ ਬੇਸਿਕਲੀ ਪੰਜਾਬੀ ਹਾਂ, ਮੈਂ ਕਿਹਾ ਫਿਰ ਕੱਲ੍ਹ ਜ਼ੋਰ ਲਾ ਰਹੇ ਹਾਂ ਥੋੜ੍ਹਾ ਜਿਹਾ ਆਪਾਂ ਪੰਜਾਬੀ 'ਚ ਵੀ ਗੱਲ ਕਰ ਲਈਏ। ਸੋ ਇਹਨਾਂ ਨੇ ਫਿਲਮ ਬਣਾਈ ਹੈ ਅਤੇ ਕੋਠਾਰੀ ਜੀ ਨੇ ਰਾਜਸਥਾਨ ਤੋਂ ਆਏ ਨੇ, ਉਹ ਥੋੜ੍ਹਾ ਜਿਹਾ ਦੱਸਣ 'ਚ ਹੀਰੋ ਨੂੰ ਹੋ ਗਈ ਗਲਤੀ ਅਤੇ ਰਾਜਸਥਾਨ ਦੇ ਨੇ ਕੋਠਾਰੀ ਜੀ, ਬਾਹਰੋਂ ਆ ਕੇ ਵੀ ਦੇਖੋ ਫਿਲਮਾਂ ਬਣਾ ਰਹੇ ਨੇ, ਪੰਜਾਬੀਆਂ ਨੇ ਤਾਂ ਬਣਾਉਣੀਆਂ ਬਣਾਉਣੀਆਂ ਅਤੇ ਬਾਹਰੋਂ ਆ ਕੇ ਇਹਨਾਂ ਨੇ ਰਾਜਸਥਾਨ ਦੇ, ਅਸੀਂ ਕਈ ਰਾਜਸਥਾਨ ਦੇ ਪ੍ਰੋਡਿਊਸਰ ਦੀ ਫਿਲਮ ਕੀਤੀ ਹੈ। ਸੋ ਫਿਲਮ ਬਣਾਈ ਜਾਂਦੀ ਹੈ ਐਂਟਰਟੇਨਮੈਂਟ ਵਾਸਤੇ, ਐਂਟਰਟੇਨਮੈਂਟ ਦਰਸ਼ਕਾਂ ਨੂੰ ਐਂਟਰਟੇਨਮੈਂਟ, ਨਾਲ ਨਾਲ ਕੀ ਹੈ ਕਿ ਸਮਾਜ ਦੇ ਵਿੱਚ ਕੋਈ ਨਾ ਕੋਈ ਚੀਜ਼ ਅੱਛੀ ਹੁੰਦੀ ਹੈ, ਅੱਛੀ ਦੱਸੀ ਜਾਂਦੀ ਹੈ, ਹੋਣੀ ਚਾਹੀਦੀ ਹੈ। ਸੋ ਮੇਰਾ ਖਿਆਲ ਹੈ ਕੁਝ ਗੈਸਟ ਹੋਰ ਵੀ ਆਏ ਨੇ। ਹਰ ਪ੍ਰਮੋਸ਼ਨ ਦੇ ਵਿੱਚ ਅਸੀਂ ਕੋਈ ਵੀ ਆਦਮੀ ਆਪਣੀ ਫਿਲਮ ਦੀ ਨਖੇਧੀ ਨਹੀਂ ਕਰਦਾ, ਤਾਰੀਫ ਹੀ ਕਰਦਾ। ਸੋ ਇਹ ਮਜਨੂੰ
ਐਂਟਰਟੇਨਮੈਂਟ ਦੀ ਫਿਲਮ ਹੈ। ਸੋ ਮੇਰਾ ਖਿਆਲ ਹੈ ਸਾਰੇ ਲਾਈਕ ਕਰਨਗੇ, ਦੇਖਣ ਜ਼ਰੂਰ ਜਾਣਗੇ ਕਿ ਮਜਨੂੰ ਦੇ ਵਿੱਚ ਮਜਨੂੰ ਨੇ ਕੀ ਕੀਤਾ ਅਤੇ ਇਹਨਾਂ ਨੇ ਕੀ ਕਿਹੋ ਜਿਹੀ ਫਿਲਮ ਬਣਾਈ ਹੈ। ਆਊਟ ਐਂਡ ਆਊਟ ਇਹ ਐਂਟਰਟੇਨਮੈਂਟ ਹੈ ਅਤੇ ਨਾਲ ਨਾਲ ਮੈਸੇਜ ਵੀ ਦਿੱਤਾ ਜਾਂਦਾ, ਹਰ ਫਿਲਮ ਦੇ ਵਿੱਚ ਹੁੰਦਾ ਹੈ। ਸਮਝਣ ਵਾਲੇ ਦੀ ਗੱਲ ਹੈ ਕਿ ਉਹਨੇ ਕੀ ਮੈਸੇਜ ਸਮਝਣਾ ਜਾਂ ਦੇਖਣਾ। ਸੋ ਵਿਸ਼ ਯੂ ਆਲ ਦਾ ਬੈਸਟ ਸਾਰੀ ਟੀਮ ਦਾ, ਅਤੇ ਮੇਰਾ ਖਿਆਲ ਹੈ ਵੀ ਪ੍ਰੋਡਿਊਸਰ ਦੇ ਕਾਫੀ ਜਿਹਨੂੰ ਕਹਿੰਦੇ ਆ ਵੀ ਪੈਸੇ ਵਸੂਲ ਹੋ ਜਾਣਗੇ ਅਤੇ ਉਹ ਸਮਝੇਗਾ ਕਿ ਮੈਂ ਫਿਲਮ ਬਣਾਈ ਸੀਗੀ ਅਤੇ ਅੱਗੇ ਵੀ ਫਿਲਮ ਬਣਾਵਾਂਗਾ। ਅਤੇ ਸਾਡੇ ਵੱਲੋਂ ਸਾਰਿਆਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਵਿਸ਼ ਯੂ ਆਲ ਦਾ ਬੈਸਟ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੀਡੀਆ ਵਾਲੇ ਆਏ ਹੈ ਅਤੇ ਇੱਥੇ ਕਵਰ ਕਰਨ ਵਾਸਤੇ। ਅਸੀਂ ਤੁਹਾਡੇ ਤੋਂ ਬਿਨਾਂ ਅਧੂਰੇ ਹਾਂ, ਤੁਸੀਂ ਸਾਡੀ ਗੱਲ ਲੋਕਾਂ ਤੱਕ ਲੈ ਕੇ ਜਾਂਦੇ ਹੋ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ, ਜਿਵੇਂ ਅੱਜ ਆਪਾਂ ਇਕੱਠੇ ਹੋਏ ਹਾਂ। ਹਮੇਸ਼ਾ ਹੀ ਸਾਨੂੰ ਸਾਡੇ ਮੀਡੀਆ 'ਤੇ ਮਾਣ ਰਿਹਾ ਅਤੇ ਹੁਣ ਵੀ ਮਾਣ ਹੈ ਕਿ ਸਾਡੀ ਇਸ ਫਿਲਮ ਦੀ ਸਟੋਰੀ ਜੋ ਅੱਜ ਮਿਊਜ਼ਿਕ ਲਾਂਚ ਹੋਣਾ ਹੈ ਇਹ ਸਾਰੇ ਲੋਕਾਂ ਤੱਕ ਪਹਿਲਾਂ ਪਹੁੰਚ ਜਾਣਾ। ਅਗਲੀ ਗੱਲ ਇਹ ਕਿ ਪਿਆਰ ਤੋਂ ਬਿਨਾਂ ਇਹ ਦੁਨੀਆ ਅਧੂਰੀ ਹੈ। ਬਹੁਤ ਸੋਹਣੀ ਕਹਾਣੀ ਹੈ, ਜਿਵੇਂ ਲਿਖੀ ਦਿੱਤਾ ਕਿ ਜਿਹੜਾ ਸੱਚਾ ਪਿਆਰ ਹੈ ਉਹ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ ਅਧੂਰੀ ਹੋ ਜਾਂਦੀ ਹੈ। ਅਗਲੀ ਗੱਲ ਅੱਜ ਮਿਊਜ਼ਿਕ ਲਾਂਚ ਹੋਣ ਜਾ ਰਿਹਾ, ਮੈਨੂੰ ਇਹ ਲੱਗਦਾ ਕਿ ਕਿਸੇ ਫਿਲਮ ਦਾ ਮਿਊਜ਼ਿਕ ਹੀ ਦੱਸ ਦਿੰਦਾ ਕਿ ਫਿਲਮ ਕਿਹੋ ਜਿਹੀ ਹੋ। ਸਾਰੇ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਮੈਂ ਆਪਣੇ ਬਾਰੇ ਇੱਕੋ ਗੱਲ ਕਹੂੰਗੀ ਕਿ ਹਮੇਸ਼ਾ ਮੈਨੂੰ ਹਰੇਕ ਫਿਲਮ 'ਚ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੰਗੂ ਮੈਡਮ ਲੜਾਈ ਵਾਲੇ ਸੀਨ ਕਰਦੇ ਆ। ਪਤਾ ਨਹੀਂ ਕਿਉਂ ਪਰਮਾਤਮਾ ਨੇ ਮੇਰੇ ਮੂੰਹ 'ਤੇ ਐਂ ਲਿਖਤਾ ਅਤੇ ਮੈਨੂੰ ਇੱਦਾਂ ਦੇ ਕਰੈਕਟਰ ਮਿਲ ਜਾਂਦੇ ਨੇ। ਪਰ ਹਰ ਕਰੈਕਟਰ ਨੂੰ ਪਿਆਰ ਕਰਦਾ ਹਰ ਆਰਟਿਸਟ, ਅਤੇ ਇਸ ਫਿਲਮ ਦੇ ਵਿੱਚ ਮੈਨੂੰ ਮਾਣ ਹੈ ਕਿ ਮੈਂ ਅਤੇ ਭਾਅ ਜੀ ਬੈਠੇ ਨੇ ਨਾਲ, ਅਸੀਂ ਦੋਨਾਂ ਨੇ ਇੱਕ ਕਿਰਨ ਦੇ ਭੂਆ ਫੁੱਫੜ ਦਾ ਕਰੈਕਟਰ ਕੀਤਾ, ਪੋਜ਼ਿਟਿਵ ਕਰੈਕਟਰ ਹੈ। ਜਿਸ ਦਿਨ ਮੈਂ ਲਾਸਟ ਹੁਣ ਸੈਕਿੰਡ ਜਾਂ ਥਰਡ ਸ਼ਡਿਊਲ ਦੇ ਵਿੱਚ ਗਈ ਹਾਂ ਅਤੇ ਜਦੋਂ ਮੈਂ ਉਹ ਗੀਤ ਫਿਲਮਾਇਆ ਜਾ ਰਿਹਾ ਸੀ ਕਿਰਨ 'ਤੇ ਅਤੇ ਪ੍ਰੀਤ 'ਤੇ, ਸੱਚੀ ਮੈਂ ਵਾਰ ਵਾਰ ਬਹੁਤ ਇਮੋਸ਼ਨਲ ਹੋਈ। ਬਹੁਤ ਅੱਛਾ ਸੌਂਗ, ਸਾਰੇ ਗੀਤ ਬਹੁਤ ਅੱਛੇ ਨੇ, ਬਹੁਤ ਅੱਛੀ ਕਹਾਣੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਨੂੰ ਫਿਲਮ ਬਹੁਤ ਅੱਛੀ ਆਊਗੀ। ਸਾਡੇ ਪ੍ਰੋਡਿਊਸਰਸ ਨੂੰ, ਪੂਰੀ ਟੀਮ ਨੂੰ ਅਤੇ ਤੁਹਾਨੂੰ ਖਾਸ ਕਰਕੇ ਬਹੁਤ ਬਹੁਤ ਮੁਬਾਰਕਬਾਦ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਆਪਣੇ ਜੋ ਆਰਟਿਸਟ ਜਾਂ ਦਰਸ਼ਕ ਪੈਸੇ ਲਾ ਕੇ ਜਾਣਗੇ ਉਹ ਖਰੀ ਉਤਰੂਗੀ। ਆਓ ਸਾਰੇ ਦੇਖੀਏ ਫਿਲਮ ਮਜਨੂੰ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ, ਪਥਾਰੀ ਸਰ ਦਾ, ਸੁਜਾਤ ਸਰ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਜਿੱਦਾਂ ਸਰ ਨੇ ਕਿਹਾ ਵੀ ਬਾਹਰ ਤੋਂ ਆ ਕੇ ਵੀ ਇੱਕ ਪੰਜਾਬੀ ਫਿਲਮ ਬਣਾਉਣੀ ਆਊਟ ਆਫ ਸਟੇਟ ਤੋਂ, ਉਹਦੇ ਕਰਕੇ ਅਸੀਂ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ ਜੀ ਉਹਨਾਂ ਨੇ ਪੰਜਾਬੀ ਫਿਲਮ ਚੂਜ਼ ਕੀਤੀ। ਇਸ ਫਿਲਮ ਬਾਰੇ ਦੱਸਿਆ ਗਿਆ, ਸਭ ਨੇ, ਮੇਰੇ ਸੀਨੀਅਰ ਬੈਠੇ ਨੇ, ਸਾਰਿਆਂ ਨੇ ਦੱਸਿਆ ਵੀ ਇੱਕ ਪਿਆਰ ਦੀ ਗੱਲ ਕਰਦੀ ਹੈ। ਜਿੱਥੇ ਪਿਆਰ ਦੀ ਗੱਲ ਕਰਦੀ ਹੈ ਉੱਥੇ ਇੱਕ ਨੋਰਮਲ ਪਰਿਵਾਰਾਂ ਦੇ ਵਿੱਚ ਕਿੱਦਾਂ ਦਾ ਚੱਲਦਾ, ਸਾਡੇ ਇੱਕ ਨੋਰਮਲ ਪਰਿਵਾਰ ਕਿਸ ਤਰ੍ਹਾਂ ਉਹਦੇ ਵਿੱਚ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਲੈ ਕੇ, ਛੋਟਿਆਂ ਛੋਟਿਆਂ ਗੁੱਸਿਆਂ ਗਿਲਿਆਂ ਨੂੰ ਲੈ ਕੇ ਇਹ ਇਹਦੇ ਵਿੱਚ ਸਾਰਾ ਕੁਛ ਦਰਸਾਇਆ ਗਿਆ। ਹਰ ਇੱਕ ਤਰ੍ਹਾਂ ਦਾ ਸੇਡ ਹੈ, ਜਿੱਥੇ ਪਿਆਰ ਦੀ ਗੱਲ ਹੈ ਉੱਥੇ ਥੋੜ੍ਹੇ ਬੋਟੇ ਨੋਕ ਝੋਕ ਆ ਜੇ ਉਹਨਾਂ ਦੀ ਵੀ ਗੱਲ ਆ। ਕਿੱਦਾਂ ਇੱਕ ਮੇਰਾ ਜਿਹੜਾ ਕਰੈਕਟਰ ਆ ਇਹਦੇ ਵਿੱਚ ਇੱਕ ਲਾਚਾਰ ਬਾਪ ਕਿਸ ਤਰ੍ਹਾਂ ਦਾ ਫੀਲ ਕਰਦਾ ਆਪਦੇ ਬੱਚਿਆਂ ਵਾਸਤੇ, ਇੱਦਾਂ ਦਾ ਕਰੈਕਟਰ ਆ, ਮੈਂ ਹੈਂਡੀਕੈਪ ਇਹਦੇ ਵਿੱਚ ਹੈਗਾ, ਕੁਛ ਨਹੀਂ ਕਰ ਪਾਉਂਦਾ ਆਪਦੇ ਬੱਚਿਆਂ ਵਾਸਤੇ, ਸੋ ਇੱਦਾਂ ਦਾ ਮੇਰਾ ਕਰੈਕਟਰ ਆ। ਸੋ ਬਹੁਤ ਵਧੀਆ ਫਿਲਮ ਆ ਇਹ, ਹਰ ਇੱਕ ਤਰ੍ਹਾਂ ਦਾ ਐਂਟਰਟੇਨ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਮੈਂ ਫਿਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਇੰਨਾ ਕਹਿੰਦਾ ਹੋਇਆ
ਮਜਨੂ ਸੱਚੀ ਪੈਸਾ ਵਸੂਲ ਕਰੂਗੀ ਜਦੋਂ ਇਹ ਫਿਲਮ ਹੋਈ। ਧੰਨਵਾਦ, ਤੁਸੀਂ ਆਪਣਾ ਕੀਮਤੀ ਵਕਤ ਕੱਢ ਕੇ ਸਾਡੀ ਇਸ ਮਹਿਫਲ ਵਿੱਚ ਸ਼ਿਰਕਤ ਕੀਤੀ। ਮੈਂ ਬੱਬਰ ਗਿੱਲ ਅਤੇ ਮੇਰਾ ਇਸ ਫਿਲਮ ਦੇ ਵਿੱਚ ਕਰੈਕਟਰ ਭੇਜੀ ਦਾ ਹੈ, ਭੇਜੀ ਪਰਫੈਕਟ ਕੰਮ ਕਰਦਾ ਡਾਇਰੈਕਟ। ਤੁਸੀਂ ਮੇਰੇ ਕਿਰਦਾਰ ਨੂੰ ਅਤੇ ਇਸ ਫਿਲਮ ਨੂੰ ਇੱਕ ਵਾਰ ਜ਼ਰੂਰ ਬੱਬਰ ਭਾਜੀ ਇੱਦਾਂ ਨਹੀਂ, ਡਾਇਲੋਗ ਚੰਗੀ ਤਰ੍ਹਾਂ ਮਾਰੋ। ਮੈਂ ਮੇਰਾ ਇਸ ਫਿਲਮ ਦੇ ਵਿੱਚ ਕਰੈਕਟਰ ਹੈ, ਨਾਮ ਹੈ ਭੇਜੀ ਪਰਫੈਕਟ ਕੰਮ ਕਰਦਾ ਡਾਇਰੈਕਟ। ਤੁਸੀਂ ਮੇਰੇ ਕਿਰਦਾਰ ਨੂੰ ਸਾਰੇ ਗੰਦੇ ਕੰਮ ਇਹਨਾਂ ਨੇ ਕਰਾਇਆ ਫਿਲਮ 'ਚ। ਤੁਸੀਂ ਮੇਰੇ ਕਿਰਦਾਰ ਨੂੰ ਅਤੇ ਇਸ ਫਿਲਮ ਨੂੰ ਵੇਖ ਕੇ ਇੱਕ ਵਾਰੀ ਜ਼ਰੂਰ ਕਰੋਗੇ ਰਿਐਕਟ। ਸੋ ਥੈਂਕ ਯੂ ਕਿਰਨ ਸ਼ੇਰਗਿੱਲ ਮੈਮ, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ। ਧੰਨਵਾਦ ਸੁਜਾਦ ਇਕਬਾਲ ਖਾਨ ਡਾਇਰੈਕਟਰ ਅਤੇ ਪ੍ਰੋਡਿਊਸਰ ਤਿਲੋਕ ਕਠਾਰੀ ਜੀ, ਰਾਈਟਰ ਸਭਾ ਵਰਮਾ ਜੀ, ਅਤੇ ਸਭ ਤੋਂ ਜ਼ਿਆਦਾ ਧੰਨਵਾਦ ਪ੍ਰੀਤ ਬਾਟ ਜੀ, ਮੇਰੇ ਵੀਰ ਵੀ ਨੇ ਜਿਨ੍ਹਾਂ ਨੇ ਮੈਨੂੰ ਆਪਣੇ ਮੇਰਾ ਕਿਰਦਾਰ ਹੀ ਇਹਨਾਂ ਦੇ ਨਾਲ ਆ, ਇਹਨਾਂ ਨੇ ਮੈਨੂੰ ਬਹੁਤ ਕੋਪਰੇਟ ਕੀਤਾ। ਅਤੇ ਬਾਕੀ ਸਾਰੀ ਕਾਸਟ ਬਹੁਤ ਵਧੀਆ ਹੈ, ਸ਼ਵਿੰਦਰ ਮਾਲ ਸਰ ਜੀ, ਗੁਰਪ੍ਰੀਤ ਭੰਗੂ ਮੈਮ, ਅਤੇ ਸਾਡੇ ਮਿਊਜ਼ਿਕ ਡਾਇਰੈਕਟਰ ਗੁਰਮੀਤ ਭਾਅ ਜੀ, ਬਹੁਤ ਵਧੀਆ ਮਿਊਜ਼ਿਕ ਕੀਤਾ ਹੈ। ਸੋ ਜਿਨ੍ਹਾਂ ਦਾ ਨਾਮ ਨਾ ਲੈ ਸਕਿਆ ਹੋਇਆ ਤਾਂ ਮਾਫ਼ ਕਰ ਦਿਓ। ਬਾਕੀ ਬਹੁਤ ਵਧੀਆ ਫਿਲਮ ਆ, 22 ਮਾਰਚ ਨੂੰ ਜ਼ਰੂਰ ਦੇਖ ਕੇ ਆਇਓ। ਫਿਲਮ ਬਹੁਤ ਅੱਛੀ ਫਿਲਮ ਆ, ਰੋਮੈਂਟਿਕ ਫਿਲਮ ਆ। ਥੈਂਕ ਯੂ। ਅਤੇ ਸਭ ਤੋਂ ਪਹਿਲੇ ਸੋਰੀ, ਕੀਪ ਯੂ ਵੇਟਿੰਗ, ਜਿੰਨੇ ਵੀ ਮੀਡੀਆ ਵਾਲੇ ਨੇ ਸਾਡੇ, ਇਹਨਾਂ ਨੂੰ ਕਦੀ ਵੀ ਮੀਡੀਆ ਵਾਲਿਆਂ ਨੂੰ ਕਦੀ ਵੀ ਵੇਟਿੰਗ ਨਹੀਂ ਕਰਾਉਣੀ ਚਾਹੀਦੀ। ਇਸ ਗੱਲ 'ਤੇ ਪਹਿਲੇ ਤਾੜੀ ਮਾਰੋ। ਸਭ ਤੋਂ ਵੱਡੀ ਗੱਲ ਆਹੀ ਹੈ, ਮੀਡੀਆ ਜਿਨ੍ਹਾਂ ਨੇ ਅੱਜ ਜਿੰਨੀ ਲਾਈਨ ਬੈਠੀ ਹੈ ਇੱਥੋਂ ਲੈ ਕੇ ਉੱਥੋਂ ਤੱਕ, ਜਿਹਦੇ 'ਚ ਪ੍ਰੋਡਿਊਸਰਸ ਹੋਣਗੇ, ਡਾਇਰੈਕਟਰ ਹੋਣਗੇ, ਮਿਊਜ਼ਿਕ ਡਾਇਰੈਕਟਰ ਹੋਣਗੇ, ਐਕਟਰਸ ਹੋਣਗੇ, ਐਕਟਰੈਸ ਹੋਣਗੇ, ਸਿੰਗਰ ਹੋਣਗੇ, ਇੱਕ ਮੀਡੀਆ ਵਾਲੇ ਨੇ ਜਿਹੜਾ ਕਵਰੇਜ ਦੇ ਨਾਲ ਇਹਨਾਂ ਨੂੰ ਫਰਸ਼ ਤੋਂ ਅਰਸ਼ 'ਤੇ ਲੈ ਕੇ ਚਲੇ ਜਾਂਦੇ। ਸੋ ਇਹਨਾਂ ਲਈ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਅਤੇ ਹੁਣ ਕਰੀਏ ਪਿਕਚਰ ਦੀ ਗੱਲ। ਦੇਖੋ, ਜਿਹੜਾ ਮਿਊਜ਼ਿਕ ਡਾਇਰੈਕਟਰ ਹੁੰਦਾ ਹੈ ਉਹਦਾ ਸਭ ਤੋਂ ਵੱਡਾ ਕੰਮ ਹੈ ਕਿ ਗਾਣੇ ਬਣਾਉਣਾ। ਅਤੇ ਮੈਂ ਤਾਂ ਬਹੁਤ ਛੋਟਾ ਜਿਹਾ ਮਿਊਜ਼ਿਕ ਡਾਇਰੈਕਟਰ ਹਾਂ, ਥੋੜ੍ਹੀਆਂ ਮਾੜੀਆਂ ਪਿਕਚਰਾਂ ਕੀਤੀਆਂ ਅਤੇ ਕੋਸ਼ਿਸ਼ ਕੀਤੀ ਹੈ ਕਿ ਚੰਗਾ ਮਿਊਜ਼ਿਕ ਕਰਾਂ। ਅਤੇ ਫਿਲਮ ਕਿੱਥੋਂ ਦਿਖਦੀ ਹੈ ਤੁਹਾਨੂੰ? ਜਦੋਂ ਮਿਊਜ਼ਿਕ ਡਾਇਰੈਕਟਰ ਬੈਕਗਰਾਊਂਡ ਮਿਊਜ਼ਿਕ ਕਰਦਾ, ਰਾਈਟ? ਅਤੇ ਜਦੋਂ ਬੈਕਗਰਾਊਂਡ ਮਿਊਜ਼ਿਕ ਅਸੀਂ ਕਰਦੇ ਹਾਂ ਤਾਂ ਸਾਨੂੰ ਪਿਕਚਰ ਘੱਟ ਤੋਂ ਘੱਟ ਵੀ 100 ਵਾਰੀ ਪਿਕਚਰ ਵੇਖਣੀ ਪੈਂਦੀ ਹੈ, ਮਿਨੀਮਮ 100 ਵਾਰੀ ਪਿਕਚਰ ਵੇਖਣੀ ਪੈਂਦੀ ਹੈ, ਇੱਕ ਇੱਕ ਸੀਨ ਬਾਰ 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 ਬਾਰ। ਅਤੇ ਅਸੀਂ 100 ਵਾਰੀ ਪਿਕਚਰ ਦੇਖਣ ਤੋਂ ਬਾਅਦ ਵੀ ਬੋਰ ਨਹੀਂ ਹੋਏ। ਸੋ ਉਹ ਜਿਹੜੀ ਬੈਕਗਰਾਊਂਡ ਕਰਦੇ ਕਰਦੇ ਪਿਕਚਰ ਦੇ ਵਿੱਚ ਜਿਹੜੀ ਪ੍ਰੀਤ ਦਾ ਜਿਹੜਾ ਰੋਲ ਸੀ, ਸਭਾ ਜੀ ਦਾ ਰੋਲ ਸੀ, ਅਤੇ ਕਿਰਨ ਮੈਡਮ ਜਿਨ੍ਹਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ, ਐਕਟਿੰਗ ਐਕਸਪ੍ਰੈਸ਼ਨ ਇਹਨਾਂ ਦੇ ਬਹੁਤ ਵਧੀਆ। ਪ੍ਰੀਤ ਦਾ ਤਾਂ ਕੀ ਕਹਿਣਾ, ਇਹਨਾਂ 'ਤੇ ਛੱਡ ਹੀ ਦਿਓ, ਆਹ ਤਾਂ ਕਮਾਲ ਦਾ ਬੰਦਾ, ਠੀਕ ਹੈ ਨਾ? ਅਤੇ ਸ਼ਮਿੰਦਰ ਮਾਲ ਜੀ ਕੀ ਕਹਿਣਾ, ਸਾਰੇ ਕੁਛ ਵੀ ਨਹੀਂ ਕਹਿ ਸਕਦੇ ਇਹਨਾਂ ਬਾਰੇ, ਭੰਗੂ ਮੈਡਮ ਹੋਏ। ਅਤੇ ਇੱਧਰ ਸਾਡੇ ਸਿੰਗਰ ਬੈਠੇ ਨੇ, ਜੈਸਮੀਨ ਜੀ, ਬਹੁਤ ਵਧੀਆ ਇਹਨਾਂ ਦਾ ਨਾਮ, ਕਮਾਲ। ਸਿਮਰਨ ਭਾਰਦਵਾਜ, ਹੁਣੇ ਤੁਸੀਂ ਇੱਕ ਗਾਣਾ ਦੇਖਿਆ ਨਛੱਤਰ ਗਿੱਲ ਦੇ ਨਾਲ, ਅਤੇ ਇਹਨਾਂ ਦੇ ਬਹੁਤ ਸਾਰੇ ਹੋਰ ਵੀ ਗਾਣੇ, ਲੌਂਗ ਲਾਚੀ 2 ਇਹਨਾਂ ਨੇ ਗਾਇਆ ਸੀ, ਕਿਆ ਬਾਤ ਹੈ। ਸੋ ਬਹੁਤ ਵਧੀਆ ਇਹਨਾਂ ਦੇ ਗਾਣੇ ਚੱਲ ਰਹੇ ਨੇ। ਸਾਡੇ ਜਿਹੜੇ ਕੈਪਟਨ ਆਫ ਦ ਸ਼ਿਪ ਸੁਜਾਤ ਖਾਨ ਜੀ, ਡਾਇਰੈਕਟਰ ਸਾਹਿਬ, ਠੀਕ ਹੈ, ਅਤੇ ਜਿਹਨਾਂ ਤੋਂ ਪੈਸਾ ਆਉਂਦਾ ਸਭ ਤੋਂ ਵੱਡੇ, ਤਾਂ ਉਹੀ ਸਾਡੇ ਮਾਈ ਬਾਪ ਨੇ, ਠੀਕ ਹੈ। ਆ ਹੈਗਾ ਸਾਡੇ ਕਠਾਰੀ ਸਾਹਿਬ, ਰਾਜਸਥਾਨ ਦੀ ਮਿੱਟੀ ਤੋਂ ਜੰਮੇ, ਚੰਗੀ ਖੁਸ਼ਬੂ ਦੇ ਮਾਲਕ,
ਤੇ ਪੰਜਾਬੀ ਪਿਕਚਰ ਬਣਾਈ ਹੈ, ਇਸ ਗੱਲ 'ਤੇ ਬਹੁਤ ਵੱਡਾ ਮਾਣ ਹੈ ਕਿ ਰਾਜਸਥਾਨ ਤੋਂ ਆ ਕੇ ਪੰਜਾਬੀ ਪਿਕਚਰ ਬਣਾਈ ਹੈ। ਅਤੇ ਸਾਰੇ ਜਿੰਨੇ ਵੀ ਨੇ, ਹਸ਼ਮਤ ਸੁਲਤਾਨਾ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਕੁੱਲ ਮਿਲਾ ਕੇ ਪਿਕਚਰ 22 ਮਾਰਚ ਨੂੰ ਦੇਖਣ ਲਾਇਕ ਹੈ, ਆਹ ਮੇਰਾ ਦਾਅਵਾ। ਥੈਂਕ ਯੂ ਜੀ। ਸਭ ਤੋਂ ਪਹਿਲਾਂ ਸਾਰੇ ਮੀਡੀਆ ਨੂੰ ਵੈਲਕਮ ਕਰਦੇ ਹਾਂ ਔਰ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੀ ਟੀਮ ਨੂੰ, ਸਟਾਰ ਕਾਸਟਿੰਗ ਨੂੰ। ਬਹੁਤ ਅੱਛੀ ਮੂਵੀ ਹੈ ਟ੍ਰੇਲਰ ਦੇ ਹਿਸਾਬ ਨਾਲ ਜੋ ਦੇਖਿਆ ਆਪਾਂ। ਸੋ ਬਹੁਤ ਹੀ ਅੱਛਾ ਮਿਊਜ਼ਿਕ ਹੈ ਜੋ ਸਾਡੇ ਰਿਸਪੈਕਟਿਡ ਗੁਰਮੀਤ ਸਿੰਘ ਭਾਅ ਜੀ ਨੇ, ਲੱਖਾਂ ਹੀ ਆਰਟਿਸਟ ਬਣਾਏ ਨੇ, ਸਾਰੇ ਅੱਧਾ ਪੰਜਾਬ ਜਿਨ੍ਹਾਂ ਨੇ ਹਿੱਟ ਕੀਤਾ। ਜਾਂ ਸਿਮਰਨ ਜੀ, ਸਸਿਮਰਨ ਜੀ ਨੂੰ ਮੌਕਾ ਮਿਲਿਆ ਇਸ ਮੂਵੀ 'ਚ ਕੰਮ ਕਰਨ ਦਾ, ਹਸ਼ਮਤ ਸੁਲਤਾਨਾ ਜੀ ਨੂੰ, ਔਰ ਮੈਂ ਵੀ ਇਸ ਮੂਵੀ ਦਾ ਹਿੱਸਾ ਬਣੀ ਹਾਂ। ਬਹੁਤ ਪਿਆਰਾ ਗਾਣਾ ਮੇਰੇ ਹਿੱਸੇ ਆਇਆ। ਸੋ ਕਿਰਨ ਜੀ ਦੀ ਵੀ ਮੈਨੂੰ ਕਾਲ ਆਈ ਸੀ ਇਸ ਦੇ ਰਿਗਾਰਡਿੰਗ। ਸੋ ਮੈਂ ਥੈਂਕਸ ਕਰਦੀ ਹਾਂ ਸਾਰੀ ਟੀਮ ਦਾ ਅਤੇ ਮੁਬਾਰਕਬਾਦ ਦਿੰਦੀ ਹਾਂ। ਬਹੁਤ ਪਿਆਰੀ ਮੂਵੀ ਆ, ਮੀਡੀਆ ਦਾ ਥੈਂਕਸ ਕਰਦੀ ਹਾਂ। ਮੀਡੀਆ ਨੂੰ ਮੈਂ ਸਪੈਸ਼ਲ ਕਹੂੰਗੀ, ਜਿੱਦਾਂ ਭਾਅ ਜੀ ਨੇ ਕਿਹਾ ਕਿ ਤੁਸੀਂ ਹੀ ਫਰਸ਼ਾਂ ਤੋਂ ਅਰਸ਼ਾਂ 'ਤੇ ਲਿਜਾਣ ਵਾਲੇ ਹੋ। ਸੋ ਇਸ ਮੂਵੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਿਓ, ਗਾਹ ਪਾ ਦਿਓ, ਪੰਜਾਬੀਆਂ ਦੇ ਕਹਿਣ ਤੋਂ ਭਾਵ ਕਿ ਗਾਹ ਪਾ ਦਿਓ ਤੁਸੀਂ ਹਰ ਜਗ੍ਹਾ। ਸੋ ਪ੍ਰੀਤ ਬਾਠ ਜੀ, ਸੈਬੀ ਸੂਬੀ ਜੀ, ਕਿਰਨ ਸ਼ੇਗਿਲ ਜੀ, ਪੰਗੂ ਮੈਮ, ਨਿਰਮਲ ਰਿਸ਼ੀ ਮੈਮ, ਸੋ ਸਾਰੀ ਕਾਸਟਿੰਗ ਦਾ ਮੈਂ ਥੈਂਕਸ ਕਰਦੀ ਹਾਂ ਜੀ। ਔਰ ਬੜੀ ਮਾਣ ਵਾਲੀ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਇਸ ਮੂਵੀ ਦਾ ਹਿੱਸਾ ਬਣੀ ਹਾਂ। ਸਿਮਰਨ ਭਾਗਵਤ। ਮੋਮਬੱਤੀ ਵਾਂਗੂ ਖੁਰਦੇ ਖੁਰਦੇ ਖੁਰ ਗਏ, ਮੋਮਬੱਤੀ ਵਾਂਗੂ ਖੁਰਦੇ ਖੁਰਦੇ ਖੁਰ ਗਏ, ਹਨੇਰੀਆਂ ਦਾ ਜ਼ੋਰ ਪੈ ਗਿਆ, ਹੋ ਕੇ ਅੰਦਰੋਂ ਅੰਦਰੀ ਰੋਕੇ ਬੜੇ ਕਮਲੀ ਨੇ, ਹੋ ਕੇ ਅੰਦਰੋਂ ਅੰਦਰੀ ਰੋਕੇ ਬੜੇ ਕਮਲੀ ਨੇ, ਹੰਝੂਆਂ ਦਾ ਸ਼ੋਰ ਪੈ ਗਿਆ ਮੋਮਬੱਤੀ ਵਾਂਗੂ। ਥੈਂਕ ਯੂ। ਕਿਆ ਬਾਤ ਹੈ, ਬਹੁਤ ਖੂਬਸੂਰਤ। ਸੋ ਵਾਕਈ ਬਹੁਤ ਹੀ ਪਿਆਰਾ ਗਾਣਾ, ਜਿਸ ਦਿਨ ਅਸੀਂ ਡੱਬ ਵੀ ਕੀਤਾ। ਸੋ ਮੈਂ ਭਾਅ ਜੀ ਨੂੰ ਕਿਹਾ ਕਿ ਭਾਅ ਜੀ ਤੁਹਾਡਾ ਬਹੁਤ ਬਹੁਤ ਥੈਂਕਸ ਕਿ ਇੰਨਾ ਪਿਆਰਾ ਗਾਣਾ, ਜਿਉਂ ਮੇਰਾ ਕਰੀਅਰ ਸ਼ੁਰੂ ਹੋਇਆ ਕਿ ਇਹ ਮੇਰੀ ਲਾਈਫ ਦਾ ਬੈਸਟ ਸੌਂਗ ਹੋਊਗਾ। ਥੈਂਕ ਯੂ ਵੈਰੀ ਮੱਚ ਕਿਰਨ ਜੀ, ਥੈਂਕ ਯੂ। ਸਭ ਤੋਂ ਪਹਿਲੇ ਜਿੱਦਾਂ ਜੈਸਮੀਨ ਨੇ ਬੋਲਿਆ, ਥੈਂਕ ਯੂ ਸੋ ਮੱਚ। ਤੁਸੀਂ ਕਿਹਾ ਕਿ ਗੁਰਮੀਤ ਜੀ ਆਰਟਿਸਟ ਬਣਾਉਂਦੇ ਨੇ, ਆਈ ਐਮ ਵਨ ਆਫ ਦੈਮ। ਮੈਂ ਉਹਨਾਂ ਦੀ ਵਜ੍ਹਾ ਤੋਂ ਹੀ ਅੱਜ ਇੱਥੇ ਹਾਂ, ਬਿਕੋਜ਼ ਜਦੋਂ ਮੈਂ ਆਈ ਸੀ ਨੋਬਡੀ ਨੋਜ਼ ਹੋਈ ਸਿਮਰਨ ਭਾਗਵਤ, ਜਦ ਤੱਕ ਮੌਕਾ ਕੋਈ ਨਹੀਂ ਦਿੰਦਾ ਉਦ ਤੱਕ ਤੁਸੀਂ ਅੱਗੇ ਨਹੀਂ ਆਉਂਦੇ। ਅਤੇ ਮੈਨੂੰ ਮੌਕਾ ਦੇਣ ਵਾਲੇ, ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਗੁਰਮੀਤ ਜੀ ਨੇ, ਥੈਂਕ ਯੂ ਸੋ ਮੱਚ ਗੁਰਮੀਤ ਜੀ। ਅੱਜ ਮੈਂ ਇੱਥੇ ਹਾਂ ਤੁਹਾਡੀ ਵਜ੍ਹਾ ਤੋਂ। ਔਰ ਆਹ ਗੱਲ ਮੈਂ ਦੱਸਾਂ ਕਿ ਜਦੋਂ ਮੈਂ ਆਈ ਸੀ, ਸਭ ਤੋਂ ਪਹਿਲਾ ਗਾਣਾ ਮੈਂ ਇਸੇ ਪਿਕਚਰ ਦਾ ਗਾਇਆ ਸੀ। ਇਸ ਮੂਵੀ ਦੇ ਅੰਦਰ ਬੇਦਰਦੀਆਂ ਸੌਂਗ ਹੈ, ਉਹ ਮੇਰਾ ਸਭ ਤੋਂ ਪਹਿਲਾ ਗਾਣਾ ਸੀ ਜਿਹੜਾ ਮੈਂ ਗੁਰਮੀਤ ਜੀ ਦੇ ਨਾਲ ਆ ਕੇ ਗਾਇਆ ਸੀ। ਉਹ ਡਮੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹੀ ਫਾਈਨਲ ਹੋ ਜਾਏਗਾ ਗਾਣਾ। ਮੇਰਾ ਮਤਲਬ ਸਭ ਤੋਂ ਪਹਿਲਾ ਗਾਣਾ ਉਹੀ ਸੀ ਜਿਹੜਾ ਮੈਂ ਆ ਕੇ ਦੱਸ ਦਿੱਤਾ ਸੀ, ਉਹ ਬੇਦਰਦੀਆਂ ਗਾਣਾ ਸੀ। ਔਰ ਜਿੱਦਾਂ ਕਿ ਟੀਮ ਸਾਰੀ, ਜਦ ਤੱਕ ਮੀਡੀਆ ਨਹੀਂ ਹੋਏਗੀ ਤਦ ਤੱਕ ਸਿੰਗਰ, ਐਕਟਰ, ਪ੍ਰੋਡਿਊਸਰ, ਡਾਇਰੈਕਟਰ ਲੋਕਾਂ ਤੱਕ ਨਹੀਂ ਪਹੁੰਚਣਗੇ ਕਿ ਕੌਣ ਸਿੰਗਰ ਹੈ, ਕੌਣ ਡਾਇਰੈਕਟਰ ਹੈ, ਕੌਣ ਮਿਊਜ਼ਿਕ ਡਾਇਰੈਕਟਰ ਹੈ। ਥੈਂਕਸ ਟੂ ਮੀਡੀਆ ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨੇ ਜ਼ਿਆਦਾ ਸਾਰੇ ਗਾਣਿਆਂ ਨੂੰ ਪਿਆਰ ਦੇਣ ਲਈ। ਔਰ ਜਦ ਤੱਕ ਆਹ ਵਾਲੀ ਮੂਵੀ ਦੀ ਗੱਲ ਕਰਾਂ ਮੈਂ, ਤਾਂ ਆਹ ਮੂਵੀ ਇੰਨੀ ਅੱਛੀ ਹੈ, ਮੈਂ ਜਿਹੜਾ ਗਾਣਾ ਰਿਕਾਰਡ ਕੀਤਾ ਸੀ, ਮੈਨੂੰ ਮੌਕਾ ਮਿਲਿਆ ਨਛੱਤਰ ਭਾਅ ਜੀ ਦੇ ਨਾਲ ਰਿਕਾਰਡ ਕਰਨ ਦਾ, ਥੈਂਕ ਯੂ ਸੋ ਮੱਚ। ਥੈਂਕਸ ਟੂ ਗੁਰਮੀਤ ਜੀ ਐਂਡ ਉਸ ਤੋਂ ਬਾਅਦ ਸਾਡੀ ਜਿਹੜੀ ਕਿਰਨ ਹੈ ਉਹਨਾਂ ਦਾ ਥੈਂਕ ਯੂ। ਥੈਂਕਸ ਟੂ ਪ੍ਰੋਡਿਊਸਰਸ, ਥੈਂਕਸ ਟੂ ਡਾਇਰੈਕਟਰਸ ਜਿਨ੍ਹਾਂ ਨੇ ਗਾਣੇ ਨੂੰ ਅਪਰੂਵਲ ਦੇ ਦਿੱਤਾ ਕਿ ਗਾਣਾ ਚਲੋ ਵਧੀਆ ਹੈ।
ਥੈਂਕਸ ਟੂ ਆਲ ਦ ਟੀਮ, ਥੈਂਕ ਯੂ ਸੋ ਮਚ। ਔਰ ਮੈਂ ਦੱਸਦੀ ਹਾਂ ਕਿ ਮੂਵੀ ਸੁਪਰ ਹਿੱਟ ਹੈ ਮਜਨੂੰ, ਬਹੁਤ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ ਨਾਮ। ਜਦੋਂ ਕਹਿੰਦੇ ਨੇ ਕਿ ਬਹੁਤ ਜਦੋਂ ਤੁਸੀਂ ਕਿਸੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤਾਂ ਕਹਿੰਦੇ ਕਿ ਹਾਂ ਨਹੀਂ ਆ ਕੇ ਮਜਨੂੰ ਫਿਰ ਰਿਹਾ ਨਾ। ਸੱਚੀ ਗੱਲ ਹੈ, ਬਹੁਤ ਜ਼ਿਆਦਾ ਹੀ ਪਿਆਰ ਹੋਇਆ ਮੂਵੀ ਦੇ ਅੰਦਰ। ਔਰ ਮੈਂ ਕਹਿ ਸਕਦੀ ਹਾਂ ਕਿ ਮੂਵੀ ਮਜਨੂੰ ਟਾਈਟਲ ਬਿਲਕੁਲ ਸੁਪਰ ਹਿੱਟ ਹੈ, ਬਹੁਤ ਅੱਛੀ ਮੂਵੀ ਹੈ, ਜ਼ਰੂਰ ਆਇਓ ਦੇਖਣ। ਐਂਡ ਥੈਂਕਸ ਟੂ ਆਲ ਕਿ ਮੈਨੂੰ ਵੀ ਮੌਕਾ ਦਿੱਤਾ ਔਰ ਅੱਜ ਮੈਂ ਇੱਥੇ ਬੈਠੀ ਹਾਂ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਸਤਿ ਸ੍ਰੀ ਅਕਾਲ, ਰਾਜਸਥਾਨ ਸੇ ਮਹਾਰਾਸ਼ਟਰ ਔਰ ਮਹਾਰਾਸ਼ਟਰ ਸੇ ਪੰਜਾਬ। ਪੰਜਾਬ ਕੀ ਧਰਤੀ ਮੇਂ ਕੁਛ ਜ਼ਿਆਦਾ ਹੀ ਅਟ੍ਰੈਕਸ਼ਨ ਹੈ। ਤੋ ਜਬ ਅਟ੍ਰੈਕਸ਼ਨ ਸ਼ਬਦ ਜੋ ਆਤਾ ਹੈ ਵੋ ਇੱਕ ਪਿਆਰ ਸੇ ਜੁੜਾ ਹੋਤਾ ਹੈ। ਤੋ ਹਮਾਰੇ ਰਾਈਟਰ ਸਾਹਿਬ ਔਰ ਡਾਇਰੈਕਟਰ ਸਾਹਿਬ ਸਭ ਮਿਲ ਕੇ ਪਲਾਨ ਕੀਤਾ ਕਿ ਵੀ ਅਟ੍ਰੈਕਸ਼ਨ ਪੇ ਕਿਆ ਬਣਾਇਆ ਜਾਏ। ਤੋ ਉਹਨਾਂ ਬੋਲਿਆ ਕਿ ਅਟ੍ਰੈਕਸ਼ਨ ਪੇ ਤੋ ਮਜਨੂੰ ਹੋ ਸਕਤਾ ਹੈ ਜਾਂ ਪਿਆਰ ਹੋ ਸਕਤਾ ਹੈ। ਤੋ ਹਮਨੇ ਵਹਾਂ ਸੇ ਸ਼ੁਰੂਆਤ ਕੀ ਇੱਕ ਪੰਜਾਬ ਮੇਂ ਪਿਆਰ ਕੋ ਜਗਾਨਾ। ਤੋ ਪੰਜਾਬ ਵੈਸੇ ਵੀ ਪਿਆਰ ਭਰਾ ਹੈ, ਯਹਾਂ ਕੀ ਹਰਿਆਲੀ, ਯਹਾਂ ਕੇ ਲੋਕ, ਯਹਾਂ ਕੀ ਬੋਲੀ ਇੱਕ ਅਲੱਗ ਹੀ ਸੰਦੇਸ਼ ਦੇਤੀ ਹੈ। ਤੋ ਹਮ ਚਾਹੇਂਗੇ ਕਿ ਇਹ ਫਿਲਮ ਬਹੁਤ ਹੀ ਅੱਛਾ ਲੋਕਾਂ ਕੇ ਤੱਕ ਪਹੁੰਚੇ ਔਰ ਇਹ ਆਪਣਾ ਕਾਮ ਹੈ ਲੋਕਾਂ ਤੱਕ ਪਹੁੰਚਣ। ਜੈ ਰਾਜਸਥਾਨ, ਜੈ ਪੰਜਾਬ, ਜੈ ਮਹਾਰਾਸ਼ਟਰ, ਜੈ ਹਿੰਦ, ਜੈ ਭਾਰਤ। ਥੈਂਕ ਯੂ ਸੋ ਮਚ। ਫਿਲਮ ਦੀ ਸਾਰੀ ਸਟਾਫ ਕਾਸਟ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਦੋਨਾਂ ਵੱਲੋਂ। ਔਰ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਇੰਨਾ ਅੱਛਾ ਗਾਣਾ ਜਿਹੜਾ ਉਹ ਸਾਡੇ ਹਿੱਸੇ ਆਇਆ। ਥੈਂਕ ਯੂ ਸੋ ਮਚ ਗੁਰਮੀਤ ਭਾਜੀ, ਥੈਂਕ ਯੂ ਸਾਰਿਆਂ ਨੇ, ਜੈਸਮੀਨ ਨੇ ਔਰ ਸਿਮਰਨ, ਦੋਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਅਸੀਂ ਗੁਰਮੀਤ ਭੱਜ ਦੀ ਵਜ੍ਹਾ ਨਾਲ ਇੱਥੇ ਹਾਂ। ਅਤੇ ਮੈਂ ਵੀ ਤੁਹਾਨੂੰ ਦੱਸਦਾ ਕਿ ਸਾਡਾ ਜਿਹੜਾ ਪਹਿਲਾ ਡੈਬਿਊ ਟਰੈਕ ਸੀ ਉਹ ਗੁਰਮੀਤ ਭਾਜੀ ਨੇ ਬਣਾਇਆ ਸੀ, ਅਸੀਂ ਵੀ ਭਾਜੀ ਕਰਕੇ ਇੱਥੇ ਹਾਂ। ਐਸਾ ਰੰਗ ਇਸ਼ਕੇ ਦਾ ਚੜਿਆ ਬਾਕੀ ਰੰਗ ਫਿੱਕੇ ਲੱਗਦੇ। ਔਰ ਬਹੁਤ ਬਿਲਕੁਲ ਬਹੁਤ ਅੱਛਾ ਜਿਹੜਾ ਉਹ ਗਾਣਾ ਸੀਗਾ, ਉਸ ਗਾਣੇ ਨੇ ਬਹੁਤ ਸਾਰਾ ਨਾਮ ਜਿਹੜਾ ਸਾਨੂੰ ਦਿੱਤਾ। ਥੈਂਕ ਯੂ ਸੋ ਮਚ। ਉਹ ਸੋਫੇ ਸੁਪਨੇ ਸਜਾ ਲੈ ਦੋਖੀਆਂ, ਸੋਫੇ ਸੁਪਨੇ ਸਜਾ ਲੈ ਦੋਖੀਆਂ, ਕਰਕੇ ਸਾਰੇ ਮਰਿਆ, ਕਰਕੇ ਸਾਰੇ ਕੰਪੋਜੀਸ਼ਨ ਵੀ ਤੁਹਾਡੀ ਸੀ, ਬਹੁਤ ਹੀ ਕਮਾਲ। ਥੈਂਕ ਯੂ ਸੋ ਮਚ। ਔਰ ਇਸ ਫਿਲਮ ਦਾ ਗਾਣਾ ਵੀ ਜਿਹੜਾ ਬਹੁਤ ਅੱਛਾ ਸਾਡੇ ਚੂਜ਼ ਕਰਕੇ ਇਹਨਾਂ ਨੇ ਸਾਨੂੰ ਦਿੱਤਾ, ਅਤੇ ਥੈਂਕ ਯੂ ਸੋ ਮਚ। ਅਸੀਂ ਖੁਸ਼ਕਿਸਮਤ ਹੈ ਕਿ ਸਾਨੂੰ ਇੰਨਾ ਅੱਛਾ ਗਾਣਾ ਮਿਲਿਆ। ਔਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ ਤੋਂ ਸਾਰੀ ਟੀਮ ਨੂੰ। ਅਸੀਂ ਵੀ ਫਿਲਮ ਸਾਰਿਆਂ ਦੇ ਨਾਲ ਦੇਖਾਂਗੇ, ਅਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਦੇਖਿਓ ਕਿਉਂਕਿ ਸਾਰੀ ਟੀਮ ਦੀ ਬਹੁਤ ਜ਼ਿਆਦਾ ਮਿਹਨਤ ਹੈ ਔਰ ਬਹੁਤ ਅੱਛੀ ਮੂਵੀ ਹੈ, ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ। ਥੈਂਕ ਯੂ ਸੋ ਮਚ। ਪੰਜਾਬ ਆ ਕੇ ਤਾਂ ਹਮੇਸ਼ਾ ਮਜ਼ਾ ਹੀ ਆਉਂਦਾ, ਤਾਂ ਮੈਂ ਜ਼ਿਆਦਾ ਨਹੀਂ ਕਹੂੰਗਾ, ਇੱਕ ਸ਼ੇਰ ਕਹਿਣਾ ਚਾਹੂੰਗਾ ਕਿ ਸ਼ੇਰ ਲਾਜਵਾਬ ਹੈ ਹੱਥ ਮੇਂ ਕਿਤਾਬ ਹੈ, ਸ਼ੇਰ ਲਾਜਵਾਬ ਹੈ ਹੱਥ ਮੇਂ ਕਿਤਾਬ ਹੈ, ਕਾਮਯਾਬੀ ਤੋ ਕੱਲ ਹੈ ਅੱਜ ਸਿਰਫ ਖਵਾਬ ਹੈ। ਮਜਨੂੰ ਜੀ, ਸਹਿਬੀ, ਜਿਤਨੀ ਵੀ ਟੀਮ ਹੈ, ਹਮ ਸਭ ਨੇ ਖਵਾਬ ਦੇਖਾ ਹੈ ਔਰ ਮੁਝੇ ਪੂਰਾ ਯਕੀਨ ਹੈ
ਕਿ ਇਹ ਜ਼ਰੂਰ ਪੂਰਾ ਹੋਗਾ ਔਰ ਆਪ ਹੀ ਕਿਧਰੋਂ ਹੋਗਾ। ਬਾਕੀ ਸਾਰਿਆਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ 22 ਮਾਰਚ ਨੂੰ ਇਹ ਫਿਲਮ ਆ ਰਹੀ ਹੈ ਅਤੇ ਜਿੰਨਾ ਹੋ ਸਕੇ ਉਨਾ ਸਪਰੈਡ ਕਰ ਦਿਉ ਅਤੇ ਸਾਨੂੰ ਸਪੋਰਟ ਕਰੋ। ਬਾਕੀ ਥੈਂਕ ਯੂ ਸੋ ਮੱਚ ਐਵਰੀਵਨ। ਪੰਜਾਬੀ ਫਿਲਮ ਜਗਤ ਦੇ ਮਸ਼ਹੂਰ ਕਲਾਕਾਰ ਅਤੇ ਮਜਨੂੰ ਫਿਲਮ ਦੇ ਕਿਰਦਾਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਬੇਟੀ। ਮੈਮ, ਮਜਨੂੰ ਦੀ ਕਹਾਣੀ ਆਪਾਂ ਸਭ ਨੂੰ ਪਤਾ, ਤਾਂ ਇਸ ਫਿਲਮ ਦੇ ਵਿੱਚ ਆਪਾਂ ਵੱਖ ਕੀ ਲਿਆ ਰਹੇ ਹਾਂ? ਬੇਟਾ, ਇਹ ਟ੍ਰਾਈਐਂਗਲ ਹੈ। ਇੱਕ ਤਾਂ ਇੱਕ ਦੋ ਜਣਿਆਂ ਦੀ ਇਹ ਲਵ ਸਟੋਰੀ ਨਹੀਂ, ਇਹ ਅੱਗੇ ਜਾ ਕੇ ਪਤਾ ਲੱਗਦਾ, ਕਿਉਂਕਿ ਮੈਨੂੰ ਆਪਣੇ ਕਿਰਦਾਰ ਬਾਰੇ ਜ਼ਰੂਰ ਪਤਾ। ਪਰ ਮੈਂ ਇਹ ਇੱਕ ਗੱਲ ਜ਼ਰੂਰ ਕਹੂੰਗੀ ਕਿ ਜਿਹੜੀ ਫਿਲਮ ਹੈ ਐਂਟਰਟੇਨਿੰਗ ਹੈ। ਠੀਕ ਹੈ, ਐਂਟਰਟੇਨ ਹਰ ਜ਼ਿੰਦਗੀ 'ਚ ਲੋਕ ਚਾਹੁੰਦੇ ਆ ਐਂਟਰਟੇਨ ਕਰੀਏ, ਅਤੇ ਖਾਸ ਕਰਕੇ ਦਾ ਮਿਊਜ਼ਿਕ ਕਮਾਲ ਦਾ ਮਿਊਜ਼ਿਕ ਹੈ। ਅੱਜ ਜਣੀ 6 ਫਰਵਰੀ ਨੂੰ ਆਪਾਂ ਇੱਥੇ ਤਾਂ ਹੀ ਇਕੱਠੇ ਹੋਏ ਹਾਂ ਕਿ ਇਹਦਾ ਫਿਲਮ ਦਾ ਮਿਊਜ਼ਿਕ ਹੈ ਜਿਹੜਾ ਉਹ ਲਾਂਚ ਹੋਇਆ। ਸ਼ਾਮ ਨੂੰ 6 ਵਜੇ ਦਾ ਪਹਿਲਾ ਗੀਤ ਆ ਰਿਹਾ, ਅਸੀਂ ਬਹੁਤ ਐਕਸਾਈਟਡ ਹਾਂ। ਮਿਊਜ਼ਿਕ ਤੁਸੀਂ ਸੁਣ ਹੀ ਲਿਆ, ਬਹੁਤ ਅੱਛਾ ਮਿਊਜ਼ਿਕ ਹੈ, ਬਹੁਤ ਅੱਛੇ ਗਾਣੇ ਨੇ, ਵੱਖ ਵੱਖ ਸਿੰਗਰਾਂ ਨੇ ਗਾਏ ਨੇ, ਅਤੇ ਬਹੁਤ ਅੱਛੀ ਕਹਾਣੀ, ਐਂਟਰਟੇਨਿੰਗ ਹੈ, ਸਾਰੇ ਮੈਨੂੰ ਪਤਾ ਐਂਟਰਟੇਨ ਕਰਨਗੇ। ਅਤੇ ਮੈਮ, ਜਿਵੇਂ ਕਿ ਆਪਣੀ ਕਾਸਟ ਹੈ, ਕਾਸਟ ਬਾਰੇ ਕੀ ਕਹਿਣਾ ਚਾਹੋਗੇ? ਜਿਵੇਂ ਕਿ ਕਿਰਨ ਮੈਮ ਨੇ ਜੋ ਫਸਟ ਮੂਵੀ ਕਰ ਲਏ ਨੇ ਨਵੇਂ ਲੋਕਾਂ। ਕਿਰਨ ਮੈਡਮ ਦੀ ਤੁਸੀਂ ਗੱਲ ਕਰੀ ਹੈ, ਵਾਕਈ ਕਮਾਲ ਦੀ ਐਕਟਰਸ ਹੈ, ਬਹੁਤ ਅੱਛਾ ਕੰਮ ਕੀਤਾ ਹੈ। ਮੈਂ ਉਹਨੂੰ ਸੈੱਟ 'ਤੇ ਪਹਿਲੀ ਵਾਰ ਮਿਲੀ ਹਾਂ, ਬਹੁਤ ਮਤਲਬ ਇਮੋਸ਼ਨਸ ਨੂੰ ਲੈ ਕੇ ਜਾਂ ਉਹਦਾ ਐਕਸਪ੍ਰੈਸ਼ਨ ਤੁਸੀਂ ਆਹ ਦੇਖ ਹੀ ਲਿਆ ਅੱਜ, ਅਤੇ ਬਹੁਤ ਅੱਛਾ ਕੰਮ ਕੀਤਾ ਉਹਨੇ। ਮੈਨੂੰ ਲੱਗਿਆ ਨਹੀਂ ਕਿ ਉਹਦੀ ਇਹ ਪਹਿਲੀ ਫਿਲਮ ਹੈ। ਬਾਕੀ ਕਾਸਟ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ? ਬਾਕੀ ਕਾਸਟ ਨੇ ਸਾਰਿਆਂ ਨੇ ਆਪਣੇ ਆਪਣੇ ਕਿਰਦਾਰ ਬਾਖੂਬੀ ਨਿਭਾਇਆ। ਜਿਵੇਂ ਇਹਦੇ ਵਿੱਚ ਸਾਡੇ ਸਭ ਤੋਂ ਸੀਨੀਅਰ ਪਦਮ ਸ਼੍ਰੀ ਮੈਡਮ ਰਿਸ਼ੀ ਹੈ, ਅਤੇ ਇਹਦੇ ਵਿੱਚ ਸ਼ਿਵਿੰਦਰ ਮਾਲ ਜੀ ਨੇ, ਮਲਕੀਤ ਰਾਉਣੀ ਹੈ, ਅਤੇ ਮੈਂ ਆਪਣਾ ਛੋਟਾ ਜਿਹਾ ਕੰਮ ਕੀਤਾ, ਅਤੇ ਇਹਦੇ ਵਿੱਚ ਬੱਬਰ ਗਿੱਲ ਹੈ, ਅਤੇ ਪ੍ਰੀਤ ਬਾਠ, ਅਤੇ ਕਿਰਨ ਤਾਂ ਹੈ ਹੀ ਮੇਨ ਲੀਡ 'ਚ, ਅਤੇ ਇਹਦੇ ਵਿੱਚ ਸੈਬੀ ਸੂਰੀ ਹੈ। ਸਾਰਿਆਂ ਨੇ ਆਪਣਾ ਆਪਣਾ ਕੰਮ ਕੀਤਾ। ਖਾਸ ਕਰਕੇ ਬੇਟਾ ਮੈਂ ਕਹੂੰਗੀ ਕਿ ਸੁਜਾਤ ਇਕਬਾਲ ਖਾਨ ਦੇ ਡਾਇਰੈਕਟਰ ਨੇ ਬਹੁਤ ਅੱਛਾ ਕੰਮ ਕਰਾਇਆ, ਬਹੁਤ ਪੇਸ਼ੈਂਸ ਨਾਲ ਕੰਮ ਕਰਾਇਆ। ਸੈੱਟ ਦੇ ਉੱਤੇ ਇੱਕ ਪੋਜ਼ਿਟਿਵ ਮਾਹੌਲ ਹੋਵੇ ਤਾਂ ਸਾਰੇ ਆਰਟਿਸਟ ਬਹੁਤ ਅੱਛਾ ਕੰਮ ਕਰ ਜਾਂਦੇ ਨੇ। ਅਤੇ ਸਭ ਤੋਂ ਖੁਸ਼ੀ ਦੀ ਗੱਲ ਸਾਡੇ ਪੰਜਾਬੀਆਂ ਲਈ ਇਹ ਹੈ ਕਿ ਰਾਜਸਥਾਨ ਦੇ ਰਹਿਣ ਵਾਲੇ ਅਤੇ ਲੋਕ ਕੋਠਾਰੀ ਜੀ ਨੇ ਪੰਜਾਬੀ ਇੱਕ ਮੂਵੀ ਬਣਾਈ ਹੈ, ਸਾਡੇ ਲਈ ਮਾਣ ਹੋਣਾ ਚਾਹੀਦਾ। ਸੋ ਆਓ ਆਪਾਂ 22 ਮਾਰਚ ਨੂੰ ਜਦੋਂ ਮਜਨੂੰ ਦੇਖਾਂਗੇ ਤਾਂ ਅੱਗੇ ਤੋਂ ਜਿਹੜੇ ਹੋਰ ਰਾਜਸਥਾਨੀ ਉਹ ਵੀ ਪੰਜਾਬੀ ਫਿਲਮਾਂ ਬਣਾਉਣੀਆਂ ਸ਼ੁਰੂ ਕਰਨਗੇ। ਅਤੇ ਮੈਮ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਪਹਿਲੇ ਕੁਛ ਲੜਾਈ ਵਾਲੇ ਕੁਛ ਇੱਦਾਂ ਦੇ ਐਕਟ ਕਰਦੇ ਸੀ, ਅਤੇ ਹੁਣ ਤੁਸੀਂ ਜੋ ਹੈ ਇੱਦਾਂ ਪੋਜ਼ਿਟਿਵ ਰੋਲ ਕਰ ਰਹੇ ਹੋ, ਤਾਂ ਕਿਵੇਂ ਲੱਗਿਆ? ਮੈਨੂੰ ਖੁਸ਼ੀ ਹੋਈ, ਕਿਉਂਕਿ ਇੱਕ ਠੱਪਾ ਨਹੀਂ ਲੱਗਣਾ ਚਾਹੀਦਾ ਆਰਟਿਸਟ 'ਤੇ ਕਿ ਇਹ ਇਹੀ ਕਰੈਕਟਰ ਨਿਭਾ ਸਕਦਾ, ਕਿਉਂਕਿ ਆਰਟਿਸਟ ਆਰਟਿਸਟ ਹੈ, ਉਹਨੂੰ ਮੌਕੇ ਮਿਲਣੇ ਚਾਹੀਦੇ ਨੇ, ਅਤੇ ਮੈਨੂੰ ਇਹਦੇ ਵਿੱਚ ਪੋਜ਼ਿਟਿਵ ਕਰੈਕਟਰ ਕਰਨ ਦਾ ਮੌਕਾ ਮਿਲਿਆ। ਮੈਨੂੰ ਖੁਸ਼ੀ ਹੈ ਕਿ ਚੇਂਜ ਕਰਕੇ ਜਦੋਂ ਕਰੈਕਟਰ ਮਿਲਦੇ ਆ, ਇਸੀ ਗੱਲ ਨਹੀਂ, ਮੈਂ ਹੋਰ ਫਿਲਮਾਂ 'ਚ ਵੀ ਪੋਜ਼ਿਟਿਵ ਵੀ ਕੀਤੇ ਨੇ, ਪਰ ਜਦੋਂ ਨੈਗੇਟਿਵ ਕਰੈਕਟਰ ਜ਼ਿਆਦਾ ਕੀਤੇ ਵੀ ਹੁੰਦੇ ਨੇ ਨਾ, ਇੱਕ ਐਮ ਫੀਲ ਹੋਣ ਲੱਗ ਜਾਂਦਾ ਕਿ ਮੈਂ ਇੱਕ ਵੱਖਰਾ ਕੰਮ ਕਰਾਂ, ਅਤੇ ਇਹਦੇ ਵਿੱਚ ਵੱਖਰਾ ਕੰਮ ਕਰਨ ਦਾ ਮੌਕਾ ਮਿਲਿਆ। ਫਿਲਮ ਦੇ ਵਿੱਚ ਮੇਰਾ ਆਪਣਾ ਕੋਈ ਬੱਚਾ ਨਹੀਂ ਹੁੰਦਾ, ਜਿਹੜੀ ਫਿਲਮ ਦੀ ਹੀਰੋਇਨ ਹੈ ਉਹਨੂੰ ਅਡੋਪਟ ਕੀਤਾ, ਕਿਰਨ ਸ਼ੇਰਗਿੱਲ ਨੂੰ, ਅੱਛਾ ਅੱਛਾ ਕਿਰਦਾਰ ਹੈ। ਇਹ ਫਿਲਮ ਨੂੰ ਲੈ ਕੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿੱਥੇ ਅਸੀਂ ਹਰ ਤਰ੍ਹਾਂ ਦੇ ਜਦੋਂ ਵਿਸ਼ੇ 'ਤੇ ਫਿਲਮ ਬਣਦੀ ਹੈ, ਸਾਨੂੰ ਪੰਜਾਬੀ ਮਾਂ ਬੋਲੀ ਦੀ ਮਤਲਬ ਵੱਧ ਤੋਂ ਵੱਧ ਜੇ ਅਸੀਂ ਉਹਨੂੰ ਪਿਆਰ ਕਰਦੇ ਹਾਂ ਤਾਂ ਹਰ ਵਿਸ਼ੇ 'ਤੇ ਜਿਹੜੀ ਫਿਲਮ ਬਣੀ ਹੈ ਸਾਨੂੰ ਦੇਖਣੀ ਚਾਹੀਦੀ ਹੈ। ਉਹਦੇ ਠੀਕ ਰਿਵਿਊ ਦਿਓ, 22 ਮਾਰਚ ਨੂੰ ਫਿਲਮ ਦੇਖ ਕੇ ਜ਼ਰੂਰ ਸੋਸ਼ਲ ਮੀਡੀਆ 'ਤੇ ਆਪਣੇ ਆਪਣੇ ਵਿਚਾਰ ਦਿਓ। ਦੂਸਰੀ ਗੱਲ, ਮਿਊਜ਼ਿਕ ਬਹੁਤ ਅੱਛਾ ਹੈ, ਤੁਸੀਂ ਗਾਣੇ ਸੁਣੋ। ਅੱਜ ਸ਼ਾਮ ਨੂੰ 6 ਵਜੇ ਪਹਿਲਾ ਗੀਤ ਰਿਲੀਜ਼ ਹੋਣ ਜਾ ਰਿਹਾ, ਸੋ ਗੀਤ ਸੁਣੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਇੱਕ ਨਵੀਂ ਤਰ੍ਹਾਂ ਦੀ ਲਵ ਸਟੋਰੀ ਤੁਸੀਂ ਦੇਖਿਆ ਹੋਣਾ, ਮਜਨੂੰ ਪਹਿਲਾਂ ਲੈਲਾ ਇੱਕ ਹੀ, ਹੁਣ ਦੋ ਦੋ ਲੈਲਾ ਹੈਗੀ ਆ ਮਜਨੂੰ ਕੋਲ, ਤਾਂ ਕੁਛ ਨਵਾਂ ਹੀ ਹੈਗਾ, ਲਵ ਟ੍ਰਾਇੰਗਲ, ਲਵ ਟ੍ਰਾਇੰਗਲ ਹੈਗਾ, ਹਾਂਜੀ। ਤੇ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਲਵ ਟ੍ਰਾਇੰਗਲ ਨੂੰ ਲੋਕ ਦੇਖਣਗੇ? ਜ਼ਰੂਰ ਦੇਖਣਗੇ, ਕਿਉਂਕਿ ਮੈਨੂੰ ਲੱਗਦਾ ਅੱਜ ਕੱਲ੍ਹ ਦੀ ਪੰਜਾਬੀ ਆਡੀਅੰਸ ਹਰ ਨਵਾਂ ਕੁਛ ਅਪਣਾਉਣ ਦੀ ਕੋਸ਼ਿਸ਼ ਕਰੇ, ਕਿ ਹਰ ਕੋਈ ਕੁਛ ਨਵਾਂ ਕੋਨਸੈਪਟ ਦੇਖਣਾ ਚਾਹੁੰਦਾ, ਤਾਂ ਮੈਨੂੰ ਲੱਗਦਾ ਜ਼ਰੂਰ ਅਪਣਾਉਣਗੇ। ਉਹ ਮਜਨੂੰ ਫਿਲਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਕਿ ਕਾਸ ਨਾਲ ਤੁਸੀਂ ਕੰਮ ਕੀਤਾ ਹੈ ਤਾਂ ਪ੍ਰੀਤ ਸਰ ਨਾਲ ਕੰਮ ਕੀਤਾ ਹੈ, ਕਿੱਦਾਂ ਗਿਆ? ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਸਾਰੇ ਉਹ ਆਰਟਿਸਟ ਬਹੁਤ ਵਧੀਆ ਸੀ, ਬਹੁਤ ਹੀ ਕੋਆਪਰੇਟਿਵ ਸੀ, ਬਹੁਤ ਹੀ ਮਜ਼ਾਕ ਜਿਹਾ ਮਾਹੌਲ ਰਹਿੰਦਾ ਸੀ ਸੈੱਟ 'ਤੇ, ਐਂਡ ਬਹੁਤ ਵਧੀਆ ਹੋ ਕੇ ਕੋਆਪਰੇਟ ਹੋ ਕੇ ਕੰਮ ਕੀਤਾ ਮਜ਼ਾ ਕਰਕੇ। ਹਾਂਜੀ, ਆਪਣੇ ਕਿਰਦਾਰ ਬਾਰੇ ਕੀ ਕਹੋਗੇ? ਮੈਂ ਆਪਣੇ ਕਿਰਦਾਰ ਬਾਰੇ ਇਹ ਕਹਾਂਗੀ ਕਿ ਕੁੜੀ ਹੁੰਦੀ ਹੈ, NRI ਹੁੰਦੀ ਹੈ, ਬਾਹਰੋਂ ਆਉਂਦੀ ਹੈ, ਐਂਡ ਕਿੰਨੀ ਇਮੋਸ਼ਨਲ, ਕਿੰਨੀ ਹੈਲਪਿੰਗ ਨੇਚਰ ਹੁੰਦੀ ਹੈ, ਕਿੰਨੀ ਸੈਕਰੀਫਾਈਜ਼ਿੰਗ ਨੇਚਰ ਹੁੰਦੀ ਹੈ ਕੁੜੀ ਦੀ, ਐਂਡ ਬਹੁਤ ਵਧੀਆ ਲੱਗਿਆ ਮੈਨੂੰ ਇਹ ਕਰੈਕਟਰ, ਐਂਡ ਆਈ ਫੀਲ ਲੱਕੀ ਕਿ ਮੈਨੂੰ ਇਹ ਕਰੈਕਟਰ ਪਲੇ ਕਰਨ ਦਾ ਮੌਕਾ ਮਿਲਿਆ। ਓਕੇ, ਤਾਂ ਜਿਵੇਂ ਕਿ ਤੁਸੀਂ ਆਪਣੇ ਸੀਨੀਅਰ ਐਕਟਰਸ ਨਾਲ ਕੰਮ ਕੀਤਾ ਹੈ ਨਾ, ਨਿਰਮਲ ਰਿਸ਼ੀ ਮੈਮ ਅਤੇ ਗੁਰਪ੍ਰੀਤ ਮੈਮ, ਕੀ ਸਿੱਖਿਆ ਅਤੇ ਮਤਲਬ ਕੀ ਕਿਵੇਂ ਕੰਮ ਕੀਤਾ? ਇਹੋ ਜਿਹੇ ਸੀਨੀਅਰ ਐਕਟਰਸ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਬਹੁਤ ਹੀ ਉਹਨਾਂ ਕੋਲ ਬਹੁਤ ਕੁਛ ਸਿੱਖਣ ਦਾ ਮੌਕਾ ਮਿਲਦਾ। ਇੱਕ ਤਾਂ ਇੰਨੇ ਡਾਊਨ ਟੂ ਅਰਥ ਹੈ, ਪੰਗੂ ਮੈਮ ਨਾਲ ਪਹਿਲਾਂ ਵੀ ਮੈਂ ਕੰਮ ਕੀਤਾ, ਉਹ ਮੇਰੇ ਉਹਨੇ ਮੇਰੀ ਕਿੰਨੀ ਹੈਲਪ ਕੀਤੀ ਹੈ ਕੈਰੈਕਟਰ 'ਚ, ਐਂਡ ਬਹੁਤ ਵਧੀਆ ਲੱਗਦਾ, ਕਿਉਂਕਿ ਬਹੁਤ ਹੀ ਪਿਆਰੇ ਆਪਣੇ ਦੂਸਰੇ ਕੋ ਆਰਟਿਸਟ ਨੂੰ ਮੇਕ ਸ਼ੋਰ ਕਰਦੇ ਹਾਂ ਕਿ ਉਹ ਕੰਫਰਟੇਬਲ ਫੀਲ ਕਰੇ। ਤਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਉਹ ਫਿਲਮ ਦੇਖਣ ਨਾਲ? ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਫੈਮਿਲੀ ਮੂਵੀ ਹੈ, ਆਪਣੇ ਬੱਚਿਆਂ ਨੂੰ ਲੈ ਕੇ ਸਾਰੇ ਸਿਨੇਮਾ ਘਰ 'ਚ ਜ਼ਰੂਰ ਆਇਓ ਮਜਨੂੰ ਦੇਖਣ, ਤੁਹਾਨੂੰ ਬਹੁਤ ਮਜ਼ਾ ਆਊਗਾ। ਤੁਸੀਂ ਵੀ ਫਿਲਮ ਦੇਖਣ ਜ਼ਰੂਰ ਆਓ, 22 ਮਾਰਚ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ।